ਪਾਲਿਸੀਆਂ ਨੇ ਅਗਲੇ ਕਾਲਰ ਨਾਲ ਹੈਲੋ ਹੈਲੋ ਸਤਿ ਸ਼੍ਰੀ ਅਕਾਲ ਭਾਜੀ ਸਤਿ ਸ਼੍ਰੀ ਅਕਾਲ ਜੀ ਭਾਜੀ ਮੈਂ ਪਾਕਿਸਤਾਨ ਤੋਂ ਹਾਂ ਮੈਂ ਪਹਿਲੇ ਤੇ ਸੋਰੀ ਕਰਨਾ ਚਾਹੁੰਦਾ ਮੈਂ ਕੋਈ ਇੱਕ ਗੱਲ ਛੋਟੀ ਜਿਹੀ ਹੋ ਸਕਦਾ ਤੁਸੀਂ ਵੀ ਮਾਇੰਡ ਕਰੋ ਤੁਹਾਡੇ ਕਾਲਰ ਵੀ ਮਾਇੰਡ ਕਰਨ ਐਕਚੁਅਲੀ ਇਹ ਜਿਹੜਾ ਤੁਹਾਡਾ ਪ੍ਰੋਗਰਾਮ ਹੈ ਬੜਾ ਕੀਮਤੀ ਹੈ ਤੇ ਜਿੰਨੇ ਸਾਡੇ ਸੰਦੇਸ਼ੀ ਨੇ ਸਾਰਿਆਂ ਵਾਸਤੇ ਇੱਕ ਬਹੁਤ ਹੀ ਇੰਪੋਰਟੈਂਟ ਪ੍ਰੋਗਰਾਮ ਹੈ ਠੀਕ ਹੈ ਤੇ ਸਾਰਿਆਂ ਨੂੰ ਮੌਕਾ ਦੇਣਾ ਚਾਹੀਦਾ ਇਹਦੇ ਵਿੱਚ ਕਾਲ ਕਰਨ ਦਾ ਮੈਂ ਤਕਰੀਬਨ 20 ਮਿੰਟਾਂ ਤੋਂ ਹੋਲਡ ਕਰਕੇ ਤੇ ਫਿਰ ਫੋਨ ਬੰਦ ਕਰ ਦਿੱਤਾ ਤੁਹਾਡਾ ਫੋਨ ਵਾਪਸ ਆਇਆ ਥੈਂਕ ਯੂ ਵੈਰੀ ਮਚ ਮੈਂ ਇੱਕ ਛੋਟਾ ਜਿਹਾ ਮੈਸੇਜ ਇਹ ਦੇਣਾ ਚਾਹੁੰਦਾ ਕਿ ਪਲੀਜ਼ ਜਿਹੜੇ ਕਾਲਰ ਆਉਂਦੇ ਆ ਤੁਹਾਡੇ ਇਹਨਾਂ ਨੂੰ ਦੂਜੇ ਕਾਲਰ ਦਾ ਵੀ ਖਿਆਲ ਕਰਨਾ ਚਾਹੀਦਾ ਤੇ ਲੜਾਈਆਂ ਝਗੜੇ ਜਿਹੜੇ ਆ ਉਹ ਤੇ ਆਪਣੇ ਚੱਲਦੇ ਹੀ ਆ ਦੁਨੀਆਂ ਦੇ ਵਿੱਚ ਠੀਕ ਹੈ ਤੇ ਥੋੜਾ ਇਹ ਖਿਆਲ ਕਰਨਾ ਚਾਹੀਦਾ ਕਿ ਜਿਹੜੇ ਕੋਈ ਮਿਸ ਅੰਡਰਸਟੈਂਡਿੰਗ ਹੁੰਦੀ ਉਹ ਤੁਹਾਨੂੰ ਬਾਅਦ ਚ ਫੋਨ ਕਰਕੇ ਦੂਰ ਕਰ ਲਿਆ ਕਰਨ ਤੇ ਬਾਕੀ ਇੱਕ ਛੋਟੀ ਜਿਹੀ ਤੁਹਾਡੇ ਕੋਲ ਡਿਵਾਈਸ ਲੈਣੀ ਸੀ ਮੈਂ 2005 ਦੇ ਵਿੱਚ ਇੱਥੇ ਆਇਆ ਸੀ ਤੇ ਤਕਰੀਬਨ ਦੋ ਤਿੰਨ ਸਾਲ ਮੈਂ ਇੱਥੇ ਕੰਟਰੀ ਚ ਗੁਜ਼ਾਰੇ ਇਨਲੀਗਲ ਤੇ ਇੱਕ ਦਿਨ ਉਹਨਾਂ ਮੈਨੂੰ ਇੱਕ ਘਰੋਂ ਅਰੈਸਟ ਕਰ ਲਿਆ ਤੇ ਫਿਰ ਮੈਂ ਅਸਾਇਲਮ ਦਾ ਕੇਸ ਕਰ ਲਿਆ ਤੇ ਇੱਕ ਸਾਲ ਹੋ ਗਿਆ ਇੱਕ ਸਾਲ ਦੇ ਬਾਅਦ ਮੈਨੂੰ ਕੋਰਟ ਲੈ ਕੇ ਗਏ ਕੋਰਟ ਦੇ ਵਿੱਚ ਪਹਿਲੇ ਹੋਮ ਆਫਿਸ ਨੇ ਮੇਰਾ ਕੇਸ ਰਿਫਿਊਜ਼ ਕਰਤਾ ਸੀ ਫਿਰ ਮੈਂ ਕੋਰਟ ਵਿੱਚ ਗਿਆ ਕੋਰਟ ਦਾ ਫਿਰ ਕੋਰਟ ਨੇ ਵੀ ਰਿਫਿਊਜ਼ ਕਰਤਾ ਤੇ ਫਿਰ ਦੁਬਾਰਾ ਹੁਣ ਮੇਰੀ ਹੇਅਰਿੰਗ ਹੈਗੀ 17 ਨੂੰ ਤੇ ਅਗਰ ਇਸ ਹੇਅਰਿੰਗ ਦੇ ਵਿੱਚ ਮੈਨੂੰ ਮੇਰਾ ਕੇਸ ਜਿਹੜਾ ਉਹ ਰਿਫਿਊਜ਼ ਹੋ ਜਾਂਦਾ ਤੇ ਫਿਰ ਕੀ ਕਰਨਾ ਪਏਗਾ ਫਿਰ ਕੰਮ ਫਿਨਿਸ਼ਡ ਹੈ ਜੀ ਤੁਹਾਡਾ ਅੱਛਾ ਹਾਂ ਫਿਰ ਨਹੀਂ ਕੁਝ ਹੋਣਾ ਠੀਕ ਹੈ ਹੋਮ ਆਫਿਸ ਨੇ ਮੇਰੇ ਕੋਲ ਪੇਪਰ ਮੰਗੇ ਨੇ ਸਾਰੇ ਲੇਕਿਨ ਉਹ ਕੁਛ ਪੇਪਰ ਮੈਂ ਪ੍ਰੋਵਾਈਡ ਕੀਤੇ ਨੇ ਤੇ ਕੁਛ ਜਿਹੜੇ ਨੇ ਤੁਹਾਨੂੰ ਪਤਾ ਪਾਕਿਸਤਾਨ ਦੇ ਅਸੀਂ ਕ੍ਰਿਸਚਨ ਹਾਲਾਤ ਖਰਾਬ ਨੇ ਇਸ ਤੋਂ ਅਸੀਂ ਪ੍ਰੋਵਾਈਡ ਨਹੀਂ ਕਰ ਸਕੇ ਤੇ ਅਸੀਂ ਹੁਣ ਕੀ ਕਰਨਾ ਪਏਗਾ ਇਹਨਾਂ ਪੇਪਰ ਤੁਹਾਨੂੰ ਜਿੰਨੇ ਵੀ ਹੈਗੇ ਆਪਣੇ ਤੁਸੀਂ ਪ੍ਰੂਫ ਕਰੋ ਤੇ ਸੁਣਵਾਈ ਤੇ ਜਾਓ ਠੀਕ ਹੈ ਠੀਕ ਹੈ ਜੀ ਠੀਕ ਹੈ ਥੈਂਕ ਯੂ ਵੈਰੀ ਮਚ ਓਕੇ ਜੀ ਓਕੇ ਬਾਏ ਤੇ ਹੁਣ ਸ਼ੋਅ ਦਾ ਐਂਡ ਹੋ ਗਿਆ ਮੇਰੇ ਖਿਆਲ ਨਾਲ ਤੇ ਪ੍ਰਕਾਸ਼ ਜੀ ਆ ਚੁੱਕੇ ਆ ਉਹ ਹੁਣ ਸ਼ੋਅ ਕਰੂਗੇ ਤੇ ਮੈਂ ਫਿਰ ਤੁਹਾਤੋਂ ਵਿਦਾ ਲੈਣਾ ਤੇ ਤੁਹਾਨੂੰ ਮਿਲੂੰਗਾ ਮੰਡੇ ਮੇਰੇ ਗੈਸਟ ਹੈਗੇ ਇੱਕ ਬਹੁਤ ਮੁੰਡਾ ਇੱਥੇ ਦਾ ਜੰਪਲ ਬਹੁਤ ਵਧੀਆ ਗਾਉਂਦਾ ਸ਼ਾਇਦ ਤੁਸੀਂ ਨਵਾਂ ਨਾਂ ਸੁਣਾਓਗੇ ਜੈਜ਼ ਧਾਮੀ ਉਹਦਾ ਨਾਂ ਆ ਉਹਨਾਂ ਦੇ ਡੈਡੀ ਵੀ ਬਹੁਤ ਆਪਣੇ ਮਿੱਤਰ ਆ ਤੇ ਉਹ ਵੀ ਖਾਸ ਆਪਣੇ ਤੌਰ 'ਤੇ ਮਿੱਤਰ ਆ ਉਹ ਮੰਡੇ ਦੇ ਸ਼ੋਅ 'ਚ ਉਹਨੂੰ ਹਾਰਮੋਨੀਅਮ ਦੇ ਨਾਲ ਲੈ ਕੇ ਆਉਂਗੇ ਤੇ ਫਿਰ ਸੁਣਾਂਗੇ ਕਿ ਇਹ ਤੇਰੀ ਆਵਾਜ਼ ਕਿੱਦਾਂ ਦੀ ਆ ਕਿ ਕੰਪਿਊਟਰ ਨਾਲ ਹੀ ਵਧੀਆ ਜਾਂ ਕੰਪਿਊਟਰ ਤੋਂ ਬਿਨਾਂ ਵੀ ਗਾ ਲੈਂਦਾ ਜਾਂ ਕਿੱਦਾਂ ਗਾ ਲੈਂਦੇ ਆ ਉਹਨਾਂ ਦਾ ਗਾਣਾ ਤੁਸੀਂ ਸ਼ਾਇਦ ਸੁਣਿਆ ਹੋਊਗਾ ਠੇਕੇ ਵਾਲੀ ਗਾਣਾ ਠੇਕੇ ਵਾਲੀ ਨਹੀਂ ਚੜ੍ਹਦੀ ਜੈਜ਼ ਧਾਮੀ ਜੇ ਤੁਹਾਨੂੰ ਨਹੀਂ ਪਤਾ ਤੁਹਾਡੇ ਬੱਚਿਆਂ ਨੂੰ ਜ਼ਰੂਰ ਪਤਾ ਹੋਣਾ ਕਿ ਜੈਜ਼ ਧਾਮੀ ਕੌਣ ਹੈ ਉਹ ਤਾਂ ਪਹਿਲਾਂ ਹੀ ਹੁਣ ਟੱਪਣ ਲੱਗ ਪਏ ਹੋਣੇ ਅਤੇ ਜਿਹਨਾਂ ਦੇ ਕਾਲ ਨਹੀਂ ਲੱਗੇ ਉਹਨਾਂ ਨੂੰ ਅਸੀਂ ਅਗਲੇ ਹਫ਼ਤੇ ਜ਼ਰੂਰ ਕਰਾਂਗੇ ਅਤੇ ਫਿਲਹਾਲ ਮਿਲਦੇ ਹਾਂ ਮੰਡੇ 7 ਵਜੇ ਤੋਂ ਲੈ ਕੇ 8:30 ਤੱਕ ਅਤੇ ਫਿਰ ਅਗਲੇ ਫਰਾਈਡੇ ਮਿਲਦੇ ਹਾਂ ਅਗਲੇ ਹਫ਼ਤੇ ਸਤਿ ਸ਼੍ਰੀ ਅਕਾਲ